ਆ ਸਕੂਲਾਂ ਚ ਕੀ ਹੁੰਦਾ ਪਿਆ ਮੈਨੂੰ ਦੱਸੋ ਦੱਸੋ, ਆ ਬਿਆਸ ਸਕੂਲ ਚ ਕੀ ਹੋਇਆ, 7 ਸਾਲ ਦੀ ਬੱਚੀ ਤੇ ਕੀ ਹੋ ਰਿਹਾ ਉੱਥੇ ਦੱਸੋ। ਆ ਪਿੱਛੇ ਜੇ ਖਬਰ ਆਈ 13 ਸਾਲ ਦੀ ਬੱਚੀ ਨਿਆਣੇ ਨੂੰ ਜਨਮ ਦੇਣ ਲਈ, ਕੀ ਹੋ ਰਿਹਾ? ਇਹਦਾ ਮਤਲਬ ਸਕੂਲਾਂ ਚ ਜੀਵਨ ਨਹੀਂ। ਗੁੱਸਾ ਕਰੋ ਭਾਵੇਂ ਤੁਸੀਂ ਜਿਹੜੇ ਸਕੂਲਾਂ ਚ ਤੁਸੀਂ ਨਿਆਣੇ ਪੜ੍ਹਾਉਂਦੇ ਆ ਨਾ, ਲੱਖ ਲੱਖ ਰੁਪਈਆ ਸਾਲ ਦਾ ਖਰਚ ਕੇ ਉੱਥੇ ਸਾਡੀਆਂ ਧੀਆਂ ਨੂੰ ਗੋਡਿਆਂ ਤੋਂ ਉੱਚੀਆਂ ਅੱਧੀਆਂ ਸਕਰਟਾਂ ਪਵਾ ਦਿੰਦੇ ਆ, ਘੱਗਰੀਆਂ ਪਵਾਉਂਦੇ ਗੋਡਿਆਂ ਤੋਂ ਉੱਚੀਆਂ ਅੱਧੀਆਂ, ਤੇ ਨਿੱਕੇ ਨਿਆਣਿਆਂ ਨੂੰ ਵੇਖ ਕੇ ਰੱਬ ਚੇਤੇ ਆਉਣਾ ਕਿ ਕਾਮ ਚੇਤੇ ਆਉਣਾ? ਅਸੀਂ ਤੇ ਜੀਵਨ ਬਣਾਉਣ ਨੂੰ ਸਕੂਲੇ ਭੇਜੇ ਸੀ, ਗੁੱਸਾ ਕਰਨਾ ਕਰੀ ਜਾਓ, ਅਸੀਂ ਤੇ ਆਸ਼ਕ ਬਣਾ ਕੇ ਘਰਾਂ ਨੂੰ ਵਾਪਸ ਲੈ ਕੇ ਆਉਣੇ। ਸਾਰੇ ਇਹਦੇ ਚ ਸ਼ਾਮਿਲ ਨੇ, ਸਾਨੂੰ ਨੀ ਪਤਾ ਵੀ ਸਕੂਲਾਂ ਚ ਕੀ ਹੁੰਦਾ। ਕੁਝ ਏਦਾਂ ਦੇ ਸਕੂਲ ਲੱਭੋ ਜਿੱਥੇ ਜੀਵਨ ਬਣੇ, ਜਿੱਥੇ ਸਿਰਫ ਤੇ ਸਿਰਫ ਜ਼ਿੰਦਗੀ ਬਣੇ। ਸੰਤ ਕਵੀ ਰਵਿੰਦਰ ਨਾਥ ਟੈਗੋਰ, ਉਹਨੇ ਦੁਨੀਆਂ ਤੋਂ ਅੱਕ ਕੇ ਏਦਾਂ ਦਾ ਸਕੂਲ ਖੋਲਿਆ ਸ਼ਾਂਤੀ ਨਿਕੇਤਨ, ਜਿਹੜਾ ਦਰਖਤਾਂ ਦੇ ਥੱਲੇ ਲੱਗਦਾ ਸੀ, ਪਰ ਜ਼ਿੰਦਗੀ ਬਣਦੀ ਸੀ, ਜੀਵਨ ਬਣਦੇ। ਅੱਜ ਕਿੱਧਰ ਨੂੰ ਜਾ ਰਹੀਆਂ ਨੇ ਗੱਲਾਂ? ਮੈਂ ਬੜਾ ਹੈਰਾਨ ਹੋਇਆ ਜਦੋਂ ਬੱਚੇ ਮਿਲਦੇ ਨਾ ਕਈ, ਉਹ ਕਹਿਣਗੇ ਸਤਿ ਸ੍ਰੀ ਅਕਾਲ। ਇਹ ਸਤਿ ਸ੍ਰੀ ਅਕਾਲ ਸੀ, ਸਤਿ ਸ੍ਰੀ ਅਕਾਲ ਕਦੋਂ ਦੀ ਹੋ ਗਈ ਆ? ਫੈਸ਼ਨ ਬਣ ਗਿਆ ਸਕੂਲਾਂ ਦਾ। ਤੇ ਦਮਦਮੀ ਟਕਸਾਲ ਦੇ ਸਕੂਲ ਵੇਖੋ, ਬੜੂ ਸਾਹਿਬ ਵਾਲਿਆਂ ਦੇ ਸਕੂਲ ਵੇਖੋ, ਭਾਵੇਂ ਬੱਚਾ ਸਿਰ ਤੋਂ ਮੋਨਾ ਹੋਵੇ, ਜਦੋਂ ਟੀਚਰ ਕਲਾਸ ਚ ਆਵੇ ਤੇ ਸਾਰੇ ਗੱਜ ਕੇ ਉੱਠ ਕੇ ਇਹ ਨਹੀਂ ਕਹਿੰਦੇ ਗੁੱਡ ਮਾਰਨਿੰਗ, ਕੀ ਕਹਿਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਸ਼ਾਮਿਲ ਹਾਂ ਆਪਣਾ ਜੀਵਨ ਖਰਾਬ ਕਰਨ ਚ। ਕੁਝ ਏਦਾਂ ਦਾ ਕਰੋ, ਨਹੀਂ ਤੇ ਸਕੂਲਾਂ ਚ ਜੀਵਨ ਜੂਵਨ ਨਹੀਂ ਬਣ ਰਹੇ ਹੁਣ, ਤੇ ਕੰਮ ਹੀ ਬਣ ਰਹੇ ਆ, ਲੋਭੀ ਬਣ ਰਹੇ ਆ, ਮਤਲਬੀ ਬਣ ਰਹੇ। ਨਕਲ ਮਾਰਨ ਦੀ ਸਿੱਖਿਆ ਦਿੱਤੀ ਜਾਂਦੀ ਆ, ਧੋਖਾ ਕਰਨ ਦੀ ਸਿੱਖਿਆ ਦਿੱਤੀ ਜਾਂਦੀ, ਚੰਦ ਪੈਸਿਆਂ ਦੀ ਖਾਤਰ ਜ਼ਿੰਦਗੀ ਤਬਾਹ ਕਰਦੇ ਪਏ। ਇੱਕ ਮਾਤਾ ਸੀ, ਤੁਸੀਂ ਪੜ੍ਹਿਆ ਹੋਊਗਾ, ਸਕੂਲਾਂ ਚ ਪੜ੍ਹਾਇਆ ਜਾਂਦਾ ਪਰ ਅਸਰ ਕੋਈ ਨਹੀਂ। ਉਹਦੇ ਸਕੂਲ ਨੂੰ ਸਭ ਤੋਂ ਵਧੀਆ ਪਤਾ ਕਿਉਂ ਮੰਨਿਆ ਗਿਆ ਸੀ? ਉਹ ਬੱਚਿਆਂ ਚ ਤਰਸ ਦੀ ਭਾਵਨਾ ਪੈਦਾ ਕਰਦੀ ਸੀ, ਭੈਣ ਭਰਾ ਦੇ ਪਿਆਰ ਦੀ ਭਾਵਨਾ ਪੈਦਾ ਕਰ ਦਿੰਦੀ ਸੀ। ਤਰਸ ਦੀ ਭਾਵਨਾ ਪਤਾ ਕਿੱਦਾਂ? ਉਹਨੇ ਇੱਕ ਪੀਰੀਅਡ ਰੱਖਿਆ ਹੁੰਦਾ ਸੀ ਵੀ ਬੱਚਿਓ, ਅੱਜ ਅੱਧਿਆਂ ਬੱਚਿਆਂ ਦੀਆਂ ਅੱਖਾਂ ਬੰਨਣੀਆਂ ਵਾ, ਤੇ ਤੁਸੀਂ ਹੱਥ ਫੜ ਕੇ ਉਹਨਾਂ ਨੂੰ ਲੈ ਕੇ ਤੁਰੇ ਫਿਰਨਾ। ਜਿਨ੍ਹਾਂ ਦੀਆਂ ਅੱਖਾਂ ਬੰਨਣੀਆਂ ਉਹਨਾਂ ਚ ਇਹ ਭਾਵਨਾ ਪੈਦਾ ਕਰਨੀ ਵੀ ਅੰਨੇ ਦਾ ਦਰਦ ਕੀ ਆ ਸਮਝੋ, ਰੱਬ ਨੇ ਤੁਹਾਨੂੰ ਅੱਖਾਂ ਦਿੱਤੀਆਂ, ਅੰਨੇ ਦਾ ਦਰਦ ਸਮਝੋ। ਕਿਸੇ ਦਿਨ ਬੱਚਿਆਂ ਦੀ ਉਹਨੇ ਇੱਕ ਲੱਤ ਬੰਨ ਦੇਣੀ ਵੀ ਲੰਗੜੇ ਦਾ ਦਰਦ ਸਮਝ, ਤੇ ਸੁੱਖ ਦੀ ਕਦਰ ਉਦੋਂ ਪੈਂਦੀ ਜਦੋਂ ਬੰਦੇ ਤੇ ਦੁੱਖ ਆਵੇ।
ਤੰਦਰੁਸਤੀ ਦੀ ਕਦਰ ਬੰਦੇ ਦੀ ਉਦੋਂ ਪੈਂਦੀ ਜਦੋਂ ਹਸਪਤਾਲ ਦੇ ਮੰਜੇ ਤੇ ਪੈ ਜੇ ਵੀ ਤੰਦਰੁਸਤੀ ਕੀ ਹੁੰਦੀ। ਸਾਨੂੰ ਕਦਰ ਨਹੀਂ, ਭਾਵਨਾ ਨਹੀਂ, ਉਹ ਧਰਮ ਪੈਦਾ ਕਰ ਦਿੰਦੀ ਸੀ, ਦਇਆ ਪੈਦਾ ਕਰ ਦਿੰਦੀ ਸੀ ਤੇ ਉਹਦੇ ਸਕੂਲ ਦੇ ਬੱਚੇ ਕਿਸੇ ਗਰੀਬ ਨੂੰ ਦੇਖ ਲੈਣ, ਕਿਸੇ ਅੰਨੇ ਨੂੰ ਦੇਖ ਲੈਣ, ਉਹਦੀ ਸਹਾਇਤਾ ਵਾਸਤੇ ਅੱਗੇ ਵਧਦੇ ਸੀ। ਉਹਨੇ ਜ਼ਿੰਦਗੀਆਂ ਬਣਾ ਦਿੱਤੀਆਂ ਬੱਚਿਆਂ ਦੀਆਂ। ਸਮਾਂ ਇਜਾਜ਼ਤ ਨਹੀਂ ਦਿੰਦਾ।